ਸਮਝ ਆ ਲੈ ਨਾ ਇੱਕ ਵਾਰੀ ਖਬਰਦਾਰ ਅੱਜ ਤੋਂ ਬਾਅਦ ਨਹੀਂ ਦੇਖਦੀ ਹਾਂ ਜੁਗਨੋ ਨਹੀਂ ਦੇਖਦੀ ਤੈਨੂੰ ਠੀਕ ਆ ਦੇਖਣਾ ਨਹੀਂ ਠੀਕ ਆ ਦੇਖਣਾ ਬਿਲਕੁਲ ਨਹੀਂ ਠੀਕ ਆ ਝੁੰਡ ਕੱਢ ਕੇ ਆ ਜਾ ਕਰੀ ਬੇ ਬਿਮਾਰੀ ਪੈਣਿਆ ਉਹਨੂੰ ਦੁਆ ਕਰ ਟਿਕਾਣੇ ਲਾ ਰਿਹਾ ਕਿ ਉਹਨੂੰ ਸਮਝਾਣਾ ਪਿਆ ਕਿ ਮੈਂ ਸਮਝਾਤਾ ਬੇ ਮੇਰੇ ਸਾਹਮਣੇ ਆਉਣਾ ਤਾਂ ਝੁੰਡ ਕੱਢ ਕੇ ਆਉਣਾ ਸਮਝਿਆ ਕਰ ਤੂੰ ਅੱਛਾ ਹਾਂ ਸਮਝਦੀ ਨਹੀਂ ਬਾਕੀ ਗੱਲ ਤਾਂ ਮੈਨੂੰ ਹੀ ਪਤਾ ਚਲ ਗਈ ਚਲ ਗਈ ਚਲ ਠੀਕ ਦੇਖ ਲਾ ਹੁਣ ਨਾ ਇਹ ਜੀ ਕਮਜ਼ਾਤ ਵੀ ਮਗਰ ਲੱਗੀ ਆਪਣਾ ਤੂੰ ਘਰ ਪੜਦਾ ਆਪਣੇ ਪੈਰ ਕਹਾੜੀ ਮਾਰਦਾ ਮੇਰੀ ਗੱਲ ਸੁਣ ਬਾਕੀ ਸਾਰਿਆਂ ਨੂੰ ਵੀ ਸਮਝਾ ਦੇਈਏ ਸਮਝਾ ਦੇ ਬਈ ਆਪਣੇ ਘਰ ਦੇ ਵਿੱਚ ਭਾਈ ਪਿਆਰ ਨਾਲ ਰਹੋ ਠੀਕ ਹੈ ਬਾਹਰਲਾ ਮੁਰਗਾ ਛੱਡੋ ਘਰ ਦੀ ਮੂੰਗੀ ਮਸਲੀ ਨਾਲੇ ਸਾੜੋ ਇਹਨੂੰ ਤੁੜਕਾ ਸਵਾਰ ਨਾਲ ਲਾ ਲਓ ਪਟਵਾਰੀ ਆ ਕਿੱਦਾਂ ਠੀਕ ਹੈ ਕਿਉਂਕਿ ਜੇ ਘਰ ਦੇ ਵਿੱਚ ਤੁਸੀਂ ਸਹੀ ਹੈ ਤਾਂ ਘਰ ਵਾਲੀ ਵੀ ਸਹੀ ਹੈ ਨਿਆਣਿਆਂ ਨੂੰ ਵੀ ਰੋਟੀ ਮਿਲ ਜੋ ਕਮਾਓ ਘਰ ਲੈ ਕੇ ਆਓ ਠੇਕੇ ਤੇ ਨਾ ਜਾਓ ਉੱਥੇ ਜੇ ਇੱਕ ਬੋਤਲ ਤੁਸੀਂ ਖਰੀਦਦੇ ਅਗਲਾ ਪੇਟੀ ਹੋਰ ਲਾਉਂਦਾ ਇਹ ਵੀ ਸਾਰੀ ਮੁੱਕਦੀ ਠੀਕ ਹੈ ਨਾ ਇਹਨੂੰ ਮੁਕਾਉਂਦੇ ਮੁਕਾਉਂਦੇ ਪਤਾ ਨਹੀਂ ਕਿੰਨੇ ਲੋਕ ਮੁੱਕ ਗਏ ਆ ਠੀਕ ਹੈ ਸੁਧਰ ਜਾਓ ਸ਼ਰਾਬ ਨਹੀਂ ਪੀਣੀ ਬਰਫ ਟੁਕੜੀਆਂ ਬਣਾ ਕੇ ਕਿਤੇ ਕਿਤੇ ਖਾ ਲਿਆ ਠੀਕ ਹੈ ਮੈਂ ਇਹਨੂੰ ਵੀ ਸਮਝਾ ਦਿੱਤਾ ਤੂੰ ਵੀ ਮੈਨੂੰ ਮਾਫ਼ ਕਰ ਦੇ ਕਰਤਾ ਅੱਜ ਤੋਂ ਬਾਅਦ ਮੈਂ ਨਹੀਂ ਪੀਂਦਾ ਪੱਕਾ ਤੇਰੀ ਸੌਂ ਲੱਗੇ ਮੇਰੀ ਸੌਂ ਜੇ ਮੈਂ ਝੂਠ ਬੋਲਾਂ ਤੂੰ ਮਰ ਜਾ ਮੈਂ ਤੇਰੀ ਭੈਣ ਤੇ ਚੁੰਨੀ ਪਾਵਾਂ ਤੇ ਮਰ ਜਾ ਨਹੀਂ ਮੈਨੂੰ ਮਰੀ ਨਾ ਮੇਰੀ ਤੇ ਸੌਂ ਤੇ ਝੂਠੀਆਂ ਖਾਣਾ ਨਹੀਂ ਨਹੀਂ ਝੂਠੀ ਨਹੀਂ ਸੱਚੀ ਖਾਦੀ ਮੈਂ ਤੈਨੂੰ ਮਾਰ ਕੇ ਰਾਜੀ ਤੈਨੂੰ ਚੱਲ ਆਹ ਹੁਣ ਜਿਹੜੀ ਪਈ ਆ ਇਹ ਤੇ ਆਪਣੇ ਲੱਗੇ ਆ ਹੱਕ ਦੀ ਕਮਾਈ ਦੇ ਪੈਸੇ ਇਹ ਆਪਾਂ ਕੱਲ ਜੋਗੀ ਰੱਖ ਲੈਣੀ ਆ ਕੱਲ ਨੂੰ ਪੀਣੀ ਮੁੜ ਕੇ ਨਹੀਂ ਪੀਣੀ ਬਸ ਕੱਲ ਹੀ ਪੀਣੀ ਹਾਂ ਫਿਰ ਤਾਂ ਨਹੀਂ ਪੀਵੇਂਗਾ ਨਹੀਂ ਪੀਣੀ ਸੱਚੀ ਗੱਲ ਹੈ ਸੱਚੀ ਗੱਲ ਪੱਕੀ ਗੱਲ ਹੈ ਮੈਂ ਕਿਹਾ ਝੂਠ ਬੋਲਾਂ ਤੇਰੇ 2-2 ਕਿਲੋ ਦੇ ਫੋੜੇ ਹੋਣ ਤੇਰੇ ਬੇ ਬਿਮਾਰੀ ਪੈਣਿਆ ਮੈਨੂੰ ਨਾ ਕੁਛ ਵੀ ਹੋਵੇ ਬੇ ਬਿਮਾਰੀ ਪੈਣਿਆ ਜੇ ਮੈਂ ਸਹੀ ਸਲਾਮਤ ਹੋਊਂਗਾ ਤੇਰੇ ਫੋੜੇ ਹੋ ਵੀ ਜਾਊਗੇ ਮੈਂ ਕਮਾਈ ਕਰਕੇ ਦਵਾਈ ਤਾਂ ਲੈ ਦੂੰ ਤੈਨੂੰ ਬਿਮਾਰੀ ਪੈਣਿਆ ਮੈਨੂੰ ਬਿਮਾਰੀਆਂ ਨਾ ਆਪ ਨੂੰ ਨਾ ਲਾਈ ਚੱਲ ਮੈਨੂੰ ਚਲਾਈਆ ਲੱਗ ਜਵੇ ਬਸ ਠੀਕ ਹੈ ਗੱਲ ਸੁਣ ਹਾਂ ਤੂੰ ਕੱਲ ਕਹਿੰਦਾ ਕੱਲ ਨਹੀਂ ਪੀਣੀ ਆ ਤੂੰ ਫੇਰ ਨਹੀਂ ਪੀਣੀ ਚੱਲ ਠੀਕ ਹੈ ਸੰਤਰੇ ਮਾਲਟੇ ਤੁਸੀਂ ਸ਼ਰਾਬ ਦੀ ਬੋਤਲ ਲੈ ਕੇ ਜਿਹੜੀਆਂ ਵਿਆਹਾਂ ਤੋਂ ਤੁਹਾਨੂੰ ਮਿਲਦੀਆਂ ਮੇਰੇ ਘਰ ਨਹੀਂ ਆਉਣਾ ਤੁਹਾਨੂੰ ਤੱਕ ਉੱਥੇ ਬਹਿ ਕੇ ਨਾ ਆਪਣੇ ਟੈਂਪੂ ਦੇ ਮੂਹਰੇ ਬਹਿ ਕੇ ਪੀ ਲਿਆ ਕਰੋ ਪਰੇ ਜਿਹਨੂੰ ਮੈਨੂੰ ਨਹੀਂ ਖਰਾਬ ਕਰਨਾ ਤੁਹਾਨੂੰ ਮੈਂ ਦੱਸ ਦਿੱਤਾ ਤੁਹਾਨੂੰ ਇਹੀ ਖਰਾਬ ਕਰਦੇ ਮੈਨੂੰ ਇਹੀ ਕਰਦੇ ਆ ਵਿਆਹਾਂ 'ਚ ਮੁਫਤ ਮਿਲ ਜਾਂਦੀ ਹੈ ਇੱਥੇ ਲੋਕਾਂ ਦੇ ਬੰਦੇ ਵਿਗਾੜਦੇ ਇਹ ਚੱਲ ਹੁਣ ਇਹਨਾਂ ਨੂੰ ਵੀ ਸਮਝਾਤਾ ਵੀ ਸ਼ਰਾਬ ਦੀ ਬੋਤਲ ਲੈ ਕੇ ਸਾਡੇ ਘਰ ਨਹੀਂ ਆਉਣਾ ਮਠਿਆਈ ਦਾ ਡੱਬਾ ਲੈ ਆਇਆ ਕਰੋ ਨਹੀਂ ਉਹ ਵੀ ਲਿਆਣਾ ਸ਼ੂਗਰ ਹੋ ਜਾਂਦੀ ਹੈ ਨਿਆਣੇ ਮੇਰੇ ਨਿਆਣੇ ਨੂੰ ਨੈਪੀਆਂ ਲਿਆ ਦਿਆ ਕਰੋ ਸਰ ਕੰਮ ਤਾਂ ਆ ਜਾਇਆ ਕਰੂਗੀ ਲੈ ਆਪਾਂ ਬਸ ਕੱਲ ਜੋਗੀ ਰੱਖ ਲਈ ਮੁੜ ਕੇ ਨਹੀਂ ਆਪਾਂ ਪੀਣੀ ਬਸ ਕੱਲ ਜੋਗੀ ਮੁੜ ਕੇ ਪੀਣੀ ਨਹੀਂ ਨਹੀਂ ਪੀਣੀ ਤਾਂ ਨਹੀਂ ਪੀਣੀ ਬਸ ਬੇ ਮਰ ਜਾਣਿਆ ਤੂੰ ਤਾਂ ਇਹ ਬਸ ਕੱਲ ਜੋਗੀ ਰੱਖਣੀ ਆ ਜੇ ਕੱਲ ਜੋਗੀ ਰਹੂਗੀ ਤਾਂ ਹੀ ਪੀਵੇਂਗਾ ਬੇ ਥੱਲੇ ਦੇਖ ਆਪਾਂ ਉੱਤੇ ਦੇਖਣ ਵਾਲੇ ਬੰਦੇ ਅਸੀਂ ਥੱਲੇ ਕਦੇ ਨਹੀਂ ਦੇਖਿਆ ਬੇ ਮਰ ਜਾਣੇ ਥੱਲੇ ਦੇਖ ਸਾਰੀ ਤੇਰੀ ਸ਼ਰਾਬ ਡੁੱਲ ਗਈ ਆ ਮੈਂ ਵੀ ਕਵਾਂ ਸਾਰੀ ਕੁੱਤੀ ਦੀਆਂ ਦੰਦੀਆਂ ਗਾਹ ਤੇ ਨਿਕਲਦੇ ਮੈਂ ਵੀ ਕਵਾਂ ਮੈਨੂੰ ਗਿੱਲਾ ਗਿੱਲਾ ਕੀ ਲੱਗਦਾ ਮੈਂ ਤਾਂ ਨੈਪੀ ਲਾਈਓ ਏ ਅੰਦਰ ਨੂੰ ਆ ਜਾ ਹਲੇ ਵੀ ਕੁਛ ਨਹੀਂ ਵਿਗੜਿਆ ਇਹ ਪਜਾਮਾ ਖੋਲ੍ਹ ਕੇ ਮੇਰੇ ਮੂੰਹ 'ਚ ਨਿਚੋੜ ਦੇ ਜ਼ੋਰ ਦੇਣੀ ਤਾੜੀ ਮਾਰ